नमस्कार दोस्तों, मैं हाँ थोड़ा दोस्त मनु मोड़। देखो, नेटवर्क ते इंटरनेट ये कंप्यूटर दे पार्ट विच अपना सिलेबस आउंदा, हर एग्जाम विच आउंदा। दोस्तों ये सिलेबस लगभग पंजाब दे हर गवर्नमेंट एग्जाम विच आउंदा। ते नेटवर्क अलग चीज़ है ते इंटरनेट अलग चीज़ है, ठीक है। इस बारे आपां क्लास कर चुके हैं, पहले ही क्लास कर चुके हैं। थ्यूरी भी तुहानू ब्रीफली समझा दिता सी कि नेटवर्क एंड नेटवर्किंग की हुंदा। इस तो बाद नेटवर्क के अंदर ही एक टॉपिक होर हूँ टॉपोलॉजी, इसनों आप अज कवर करेंगे। उस तो बाद OSI मॉडल कवर करेंगे, उस तो बाद ट्रांसमिशन मीडिया कवर करेंगे, एंड उस तो बाद नेटवर्किंग डिवाइसेस कवर करेंगे। और दोस्तों ते खबरों ना अगे सारी पंजाबी विच ही कन्वर्ट की है, ये वर्ड मैं जस्ट इंग्लिश में तुम्हें लिख के समझा दिता ताकि तुम्हें ईजली समझ आ जाए। तो हूँ ज़्यादा टाइम वेस्ट नहीं करते, जल्दी ना चैनल सब्सक्राइब कर लो जो नहीं किया था, एंड जो सा व्हाट्सएप ग्रुप नहीं ज्वाइन किया था, लिंक वीडियो तो डिस्क्रिप्शन में मैं दे दिता, उतो जाके व्हाट्सएप ग्रुप भी जरूर ज्वाइन कर लो। तो सब तो पहले गल करिए टोपोलॉजी, आखिर होंगी की है टोपोलॉजी, ठीक है। सिंपल जी गल भी समझ लो, ज्योमैट्रिक पेशकारी मतलब कि कंप्यूटर होंगे है ना, वह नैटवर्क जुड़े होंगे ने, एक नैटवर्क जुड़े होंगे ने, तो कोई सीधे जुड़े होंगे ने, कोई गोल चक्कर भी जुड़े होंगे ने। तो इस जिहड़े भी एक कंप्यूटर दूजे कंप्यूटर नाल जोड़ते हैं उसनों आपां टोपोलॉजी नैटवर्क के थ्रू ही जोड़ सकते हैं, ठीक है। मतलब तो सिंपल एक लाइन में समझिए तो नैटवर्क थ्रू जिहड़े भी कंप्यूटर जुड़े होंगे ने, एक या एक तो ज़्यादा चार पाँच छे सत्त अठ जिन्हें भी कंप्यूटर एक नैटवर्क में जो जुड़ते हैं तो वह एक टोपोलॉजी के अकॉर्डिंग जुड़ते हैं, उसनों जी नैटवर्क की लैंग्वेज में टोपोलॉजी कहा जाता है, ओके। तो यह टोपोलॉजी कुल छे किस्म की होंगी है दोस्तों। एग्जाम में यह क्वेश्चन पूछा जाता है कि टोपोलॉजी किन्ने टाइप की होंगी है, तो याद रखो छे किस्म की होंगी है। जे कई बार एग्जाम छे नहीं होंगे तो याद रखो पांच किस्म की होंगी है, बिकॉज जी लास्ट वाली यह टोपोलॉजी है हेवर टोपोलॉजी, यह मोस्टली गिनी नहीं जाती, तो एग्जाम के पॉइंट ऑफ व्यू ना ज़्यादा इंपोर्टेंट नहीं है। जो छे तुम्हें ऑप्शन में नहीं मिलता तो पांच लिखनी है, ओके। तो सब तो पहले गल करिए कि जी टोपोलॉजी है, बस टोपोलॉजी है, उस तो बाद स्टार टोपोलॉजी, उस तो बाद रिंग टोपोलॉजी, उस तो बाद ट्री टोपोलॉजी, उस तो बाद मैश टोपोलॉजी, उस तो बाद हेवर टोपोलॉजी। यह छे टोपोलॉजी ने एग्जाम में इन्हों रिगार्डिंग क्वेश्चन एक या दो क्वेश्चन तुम्हें जरूर देखने को मिलेगा, तो करके ध्यान नाल देख लियो। ज़्यादा कोई मुश्किल गल नहीं है, बस समझने वाली गल है, थोड़ा जा समझ के वीडियो देख लोगे तो ईजली तुहाडे माइंड में सैट हो जाएगी। तो सब तो पहले आप गल क्लीयर कर लेने बस टोपोलॉजी की होंगी है, ठीक है। बस टोपोलॉजी इधर तुम एक ये देख सकते हो, हाँ फोटो देख सकते हो, इस तरीके नाल जुड़े हुए कंप्यूटर, मतलब कि यह एक वायर जाती है, एक वायर विच ही यह सारे डिवाइसेस जुड़े हुए हैं, तुम देख सकते हो। इस तरीके नाल जिहड़े भी डिवाइसेस जुड़े होंगे ने तो इसनों आप बस टोपोलॉजी नैटवर्किंग कहने हैं, ओके। मतलब कि यह नैटवर्क का एक तरीका है, बस टोपोलॉजी वे विच जुड़े हुए हैं। तो इस मेन मेन पॉइंट है वह तुम नोट कर लो, एग्जाम में इन्हों रिगार्डिंग ही क्वेश्चन पूछे जाते हैं। सब तो पहला जे बस टोपोलॉजी बारे पूछा जाए तो सब तो पहला पॉइंट यह है, इस टोपोलॉजी में कंप्यूटर और बस टोपोलॉजी में जुड़े हुए सारे यंत्र नोड कहा जाता है। यह क्वेश्चन रिपीट हुआ काफ़ी बार एग्जाम में, तो याद रखियो बस टोपोलॉजी में कंप्यूटर ज कोई भी यंत्र प्रिंटर या कोई भी स्कैनर वगैरह जुड़िया होया है तो उसमें आप उसका नाम लेके नहीं पुकारांगे, उसमें आप नोड कहांगे, इसमें नोड कहा जाता है। यह पॉइंट काफ़ी इंपोर्टेंट है, एग्जाम में काफ़ी बार रिपीट हो चुका है। तो सैकेंड पॉइंट की गल करिए, इस विच वरती गई तार नूं बैकबोन कहा जाता है। हुण इधर फोटो में देखो तुसीं जिहड़ी यह तार है ना, यह तार है, यह इसनों किहड़े नाम नाल जाणिया जाता है, इसनों बैकबोन के नाम नाल जाणिया जाता है, याद रखियो, भी काफ़ी इंपोर्टेंट क्वेश्चन है। इस तो बाद टर्मीनल किहड़े हुंदे ने, इत्थों एक तां इह इमेज विच इह पॉइंट है स्टार्टिंग पॉइंट है, ठीक है। इस तो बाद इधर है एंडिंग पॉइंट, इन्हां दोवां नूं की टर्मीनल के नाम नाल जाणिया जाता है, ठीक है। तो इस विच किहड़ी कोएक्सियल केबल ते ट्विस्टड पेयर केबल, यह दोनों यूज़ होंदियां, मतलब कि यह जिहड़ा भी डाटा आपां सेंड करना है जां रिसीव करना है वह किहड़ी केबल के थ्रू जाती है, कोएक्सियल केबल ते ट्विस्टड पेयर केबल, याद रखो काफ़ी इंपोर्टेंट है। एग्जाम में इन्हें केबलों के नाम भी तुम्हें जरूर देखने को मिलेंगे, ओके। इस तो बाद मेन पॉइंट कि आ गया, यह टोपोलॉजी है जी यह लैन नैटवर्क में यूज़ होंगी है, मतलब जिते भी लैन नैटवर्क होंगे उत्थे की है बस टोपोलॉजी का नैटवर्क इशू होंगे, मतलब कि बस टोपोलॉजी यूज़ करते हैं, ठीक है। इस अलावा एक वर्ड तुम्हें जरूर देखने को मिलेगा एग्जाम में, ईथरनैट, ईथरनैट कनैक्शन,
ਈਥਰਨੈਟ ਕਨੈਕਸ਼ਨ ਬਸ ਆਪਾਂ ਸਿੱਧਾ ਰਿਲੇਟ ਕਰਨਾ ਹੈ, ਈਥਰਨੈਟ ਜਾਂ ਤਾਂ ਲੈਨ ਵਿੱਚ ਹੁੰਦਾ ਜਾਂ ਬਸ ਟੋਪੋਲੋਜੀ ਵਿੱਚ। ਇਸ ਤੋਂ ਇਲਾਵਾ ਇਸਦੀ ਯੂਜਸ ਕੋਈ ਨਹੀਂ ਕਰਦਾ। ਬਸ ਬਸ ਟੋਪੋਲੋਜੀ ਜਿਹੜੀ ਇਹ ਹੈ ਜਿਹੜਾ ਲੈਨ ਨੈਟਵਰਕ ਵਿੱਚ ਹੁੰਦਾ ਹੈ, ਅਤੇ ਲੈਨ ਦੇ ਅੰਦਰ ਹੀ ਕੀ ਹੁੰਦਾ ਈਥਰਨੈਟ ਕਨੈਕਸ਼ਨ ਹੁੰਦਾ। ਓਕੇ, ਅਤੇ ਕਈ ਵਾਰ ਇਗਜ਼ਾਮ ਵਿੱਚ ਇਹ ਪੁੱਛਿਆ ਜਾਂਦਾ ਹੈ ਕਿ ਈਥਰਨੈਟ ਕਨੈਕਸ਼ਨ ਦਾ ਜਿਹੜਾ ਸਟੈਂਡਰਡ ਨੰਬਰ ਕੀ ਹੈ। ਸਟੈਂਡਰਡ ਨੰਬਰ ਯਾਦ ਰੱਖੋ, ਇਗਜ਼ਾਮ ਵਿੱਚ ਸਟੈਂਡਰਡ ਨੰਬਰ ਬਹੁਤ ਪੁੱਛੇ ਜਾਂਦੇ ਨੇ ਦੋਸਤੋ। ਇੱਕ ਕੁਐਸਚਨ ਜ਼ਰੂਰ ਤੁਹਾਨੂੰ ਦੇਖਣ ਨੂੰ ਮਿਲੇਗਾ, ਤਾਂ ਜੇ ਇਗਜ਼ਾਮ ਵਿੱਚ ਪੁੱਛਿਆ ਜਾਵੇ ਈਥਰਨੈਟ ਦਾ ਸਟੈਂਡਰਡ ਨੰਬਰ ਕੀ ਹੈ, ਤਾਂ IEEE 802.3 ਤੁਸੀਂ ਯਾਦ ਰੱਖੋ। ਓਕੇ, ਕਾਫੀ ਇੰਪੋਰਟੈਂਟ ਪੁਆਇੰਟ ਹੈ ਇਹ। ਬਾਕੀ ਸਾਰੇ ਹੀ ਮੇਨ ਮੇਨ ਪੁਆਇੰਟ ਜਿਹੜੇ ਇਗਜ਼ਾਮ ਦੇ ਪੁਆਇੰਟ ਆਫ ਵਿਊ ਨਾਲ ਇੰਪੋਰਟੈਂਟ ਨੇ, ਉਹ ਇਸ ਵੀਡੀਓ ਵਿੱਚ ਇੰਕਲੂਡ ਨੇ। ਡਾਇਰੈਕਟਲੀ ਤੁਹਾਡੇ ਤੋਂ ਇਗਜ਼ਾਮ ਵਿੱਚ ਇਸ ਤਰ੍ਹਾਂ ਦੇ ਹੀ ਪੁਆਇੰਟ ਪੁੱਛਣ ਨੂੰ ਮਿਲਣਗੇ, ਇਹ ਸ਼ੋਰ ਹੈ। ਅਤੇ ਹੋਰ ਮੇਨ ਗੱਲ ਆਪਾਂ ਨੋਟ ਕਰੀਏ ਤਾਂ ਇਸ ਵਿੱਚ ਕਿਹੜੀ ਟੈਕਨੋਲੋਜੀ ਹੁੰਦੀ ਹੈ, ਬਸ ਟੋਪੋਲੋਜੀ ਵਿੱਚ ਕਿਹੜੀ ਟੈਕਨੋਲੋਜੀ ਯੂਜ਼ ਹੁੰਦੀ ਹੈ, CSMA ਟੈਕਨੋਲੋਜੀ ਯੂਜ਼ ਹੁੰਦੀ ਹੈ। ਇਸ ਦੀ ਫੁੱਲ ਫੋਰਮ ਕੀ ਹੈ, ਇਗਜ਼ਾਮ ਵਿੱਚ ਕਈ ਵਾਰ ਫੁੱਲ ਫੋਰਮ ਪੁੱਛ ਲਈ ਜਾਂਦੀ ਹੈ, ਤਾਂ ਇਹ ਵੀ ਨੋਟ ਕਰ ਲਿਓ, ਕੈਰੀਅਰ ਸੈਂਸ ਮਲਟੀਪਲ ਐਕਸੈਸ ਇਸ ਦੀ ਫੁੱਲ ਫੋਰਮ ਹੈ। ਅਤੇ ਹੁਣ ਜ਼ਿਆਦਾ ਡੀਪਲੀ ਕੁਐਸਚਨ ਪੁੱਛਦਾ ਜੇ ਇਗਜ਼ਾਮੀਨਰ, ਤਾਂ ਇਹ ਵੀ ਪੁੱਛ ਸਕਦਾ ਹੈ ਕਿ CSMA ਦੀ ਜਿਹੜੀ ਵੀ ਕਿੰਨੇ ਟਾਈਪ ਦੀ ਹੁੰਦੀ ਹੈ, ਤਾਂ ਯਾਦ ਰੱਖੋ ਇਹ ਦੋ ਟਾਈਪ ਦੀ ਹੁੰਦੀ ਹੈ ਇਹ ਟੈਕਨੋਲੋਜੀ। ਇੱਕ ਦਾ ਨਾਮ ਹੁੰਦਾ CSMA CD ਅਤੇ ਇੱਕ ਦਾ ਨਾਮ ਹੁੰਦਾ CSMCA। ਠੀਕ ਹੈ, ਇਸ ਤੋਂ ਜ਼ਿਆਦਾ ਡੀਪ ਨਹੀਂ ਜਾਵੇਗਾ ਇਹਨਾਂ ਨੂੰ, ਮਤਲਬ ਕਿ ਇਹਨਾਂ ਦੇ ਅੰਦਰ ਕੀ ਕੁਛ ਹੁੰਦਾ ਇਸ ਬਾਰੇ ਤੁਹਾਡੇ ਤੋਂ ਇਗਜ਼ਾਮ ਵਿੱਚ ਨਹੀਂ ਪੁੱਛਿਆ ਜਾਵੇਗਾ। ਜਸਟ ਤੁਸੀਂ ਨਾਮ ਯਾਦ ਕਰ ਲਿਓ, ਅਤੇ CSMA ਦਾ ਜਿਹੜਾ ਇਹ ਕਿੰਨੇ ਟਾਈਪ ਦੇ ਇਹ ਯਾਦ ਰੱਖੋ। ਠੀਕ ਹੈ, ਇਸ ਤੋਂ ਬਾਅਦ ਨੈਕਸਟ ਪੁਆਇੰਟ ਦੀ ਗੱਲ ਕਰੀਏ, ਬਸ ਟੋਪੋਲੋਜੀ ਵਿੱਚ ਕੇਵਲ 30 ਯੰਤਰ ਜੋੜੇ ਜਾ ਸਕਦੇ ਨੇ। 30 ਯੰਤਰਾਂ ਤੋਂ ਮਤਲਬ ਕੀ ਹੈ, ਜਿਵੇਂ ਇਹ ਆਪਾਂ ਬਸ ਟੋਪੋਲੋਜੀ ਦੀ ਲਾਈਨ ਵਿਛਾਤੀ, ਤਾਰ ਵਿਛਾਤੀ, ਇਸ ਨਾਲ ਆਪਾਂ ਇੱਕ ਕੰਪਿਊਟਰ ਇੱਧਰ ਜੋੜਤਾ, ਇੱਕ ਕੰਪਿਊਟਰ ਇੱਧਰ ਜੋੜਤਾ, ਇੱਕ ਕੰਪਿਊਟਰ ਇੱਧਰ ਜੋੜਤਾ, ਇੱਕ ਕੰਪਿਊਟਰ ਇੱਧਰ ਜੋੜਤਾ, ਇਸੇ ਤਰ੍ਹਾਂ ਆਪਾਂ ਟੋਟਲ 30 ਉਪਕਰਨ ਜਾਂ 30 ਡਿਵਾਈਸਿਸ ਜਾਂ 30 ਕੰਪਿਊਟਰ ਜੋੜ ਸਕਦੇ ਹਾਂ। ਹੁਣ ਇਹ ਸਿਰਫ ਕੰਪਿਊਟਰ ਵੀ ਨਹੀਂ ਹੋ ਸਕਦੇ, ਜਿਵੇਂ ਇੱਧਰ ਆਪਾਂ 30 ਜੋੜੀ ਜਾਂਦੇ ਹਾਂ, ਇਹ ਪ੍ਰਿੰਟਰ ਵੀ ਹੋ ਸਕਦਾ ਹੈ ਜਾਂ ਕੋਈ ਅਦਰ ਕੋਈ ਗੇਮ ਆਪਸ਼ਨ ਵਾਲਾ ਯੰਤਰ ਜਾਂ ਡਿਵਾਈਸ ਹੋ ਸਕਦਾ ਹੈ ਨਾ। ਇਹ ਇਸ ਤਰ੍ਹਾਂ ਦੇ ਕੇਵਲ ਆਪਾਂ 30 ਕਨੈਕਸ਼ਨ ਦੇ ਸਕਦੇ ਹਾਂ ਬਸ ਟੋਪੋਲੋਜੀ ਵਿੱਚ। ਕਾਫੀ ਇੰਪੋਰਟੈਂਟ ਪੁਆਇੰਟ ਐਗਜ਼ਾਮ ਵਿੱਚ, ਇਹ ਵੀ ਕਾਫੀ ਵਾਰ ਰਿਪੀਟ ਹੋ ਚੁੱਕਿਆ ਕੁਐਸਚਨ। ਠੀਕ ਹੈ, ਇਸ ਤੋਂ ਬਾਅਦ ਨੈਕਸਟ ਪੁਆਇੰਟ ਦੀ ਗੱਲ ਕਰੀਏ, ਇਸ ਵਿੱਚ ਡਾਟਾ ਟ੍ਰਾਂਸਮਿਸ਼ਨ ਇੱਕ ਦਿਸ਼ਾ ਵਿੱਚ ਹੁੰਦਾ ਹੈ। ਇੱਕ ਦਿਸ਼ਾ ਤੋਂ ਮਤਲਬ ਕੀ ਹੈ, ਹੁਣ ਇੱਧਰ ਇਹਦਾ ਟਰਮੀਨਲ ਹੈ, ਸਟਾਰਟਿੰਗ ਟਰਮੀਨਲ ਹੈ, ਇੱਧਰ ਇਹਦਾ ਐਂਡ ਟਰਮੀਨਲ। ਹੁਣ ਜੇ ਇਸ ਕੰਪਿਊਟਰ ਨੇ ਕੋਈ ਡੇਟਾ ਸੈਂਡ ਕਰਨਾ ਹੈ ਤਾਂ ਇਹਨਾਂ ਕੰਪਿਊਟਰਾਂ 'ਤੇ ਜਾਊਗਾ। ਹੁਣ ਜੇ ਚਾਹੇ ਤਾਂ ਇਹ ਕੰਪਿਊਟਰ ਹੈ ਜਿਹੜਾ, ਹੁਣ ਜਦੋਂ ਇਸ ਕੰਪਿਊਟਰ ਨੇ ਸੈਂਡ ਕਰਤਾ, ਤਾਂ ਜਦੋਂ ਇਸੇ ਟਾਈਮ ਜੇ ਇਹ ਕੰਪਿਊਟਰ ਸੈਂਡ ਕਰਨਾ ਚਾਹੁੰਦਾ ਤਾਂ ਉਹ ਨਹੀਂ ਹੋਵੇਗਾ, ਕਿਉਂਕਿ ਸਿਰਫ ਇਹ ਇੱਕ ਦਿਸ਼ਾ ਵੱਲ ਹੀ ਡੇਟਾ ਸੈਂਡ ਕਰ ਸਕਦਾ। ਠੀਕ ਹੈ, ਜਦੋਂ ਐਂਡ ਟਰਮੀਨਲ ਤੱਕ ਪਹੁੰਚ ਗਿਆ ਇਹ ਡੇਟਾ, ਫਿਰ ਆਪਾਂ ਦੁਬਾਰੇ ਇੱਧਰੋਂ ਸੈਂਡ ਕਰ ਸਕਦੇ ਹਾਂ। ਸਿੰਪਲ ਜੀ ਗੱਲ ਹੈ, ਆਈ ਹੋਪ ਤੁਹਾਨੂੰ ਇਹ ਗੱਲ ਸਮਝ 'ਚ ਆ ਗਈ ਹੋਵੇਗੀ। ਜੇ ਸਮਝ 'ਚ ਆ ਗਈ ਹੈ ਤਾਂ ਵੀਡੀਓ ਵਿੱਚ ਯੈਸ ਲਿਖ ਕੇ ਕਮੈਂਟ ਜ਼ਰੂਰ ਕਰ ਦਿਓ। ਅਤੇ ਇਗਜ਼ਾਮ ਵਿੱਚ ਕਈ ਵਾਰ ਪੁੱਛ ਲਿਆ ਜਾਂਦਾ ਕਿ ਬਸ ਟੋਪੋਲੋਜੀ ਵਿੱਚ ਡਾਟਾ ਟ੍ਰਾਂਸਫਰ ਸਪੀਡ ਕਿੰਨੀ ਆ, ਤਾਂ ਸਭ ਤੋਂ ਘੱਟ ਹੈ ਜਿਹੜੀ ਬਸ ਟੋਪੋਲੋਜੀ ਦੀ ਹੈ, ਯਾਦ ਰੱਖਿਓ ਇਹ 10 MBPS ਦੀ ਜਿਹੜੀ ਸਪੀਡ ਹੈ ਬਸ ਟੋਪੋਲੋਜੀ ਪ੍ਰੋਵਾਈਡ ਕਰਵਾਉਂਦਾ ਜਦੋਂ ਆਪਾਂ ਡਾਟਾ ਟ੍ਰਾਂਸਫਰ ਕਰਦੇ ਹਾਂ। ਓਕੇ ਦੋਸਤੋ, ਡਾਟਾ ਟ੍ਰਾਂਸਫਰ ਦਾ ਤੁਹਾਨੂੰ ਪਤਾ ਹੋਵੇਗਾ, ਜਿਵੇਂ ਜਦ ਕੋਈ ਵੀ ਆਪਾਂ ਫੋਟੋ ਜਾਂ ਡਾਕੂਮੈਂਟ ਜਾਂ PDF ਜਾਂ ਜੋ ਮਰਜ਼ੀ ਮਤਲਬ ਲਿਖਿਆ ਹੋਇਆ ਮੈਸੇਜ ਮੂਸੇਜ ਆਪਾਂ ਭੇਜਦੇ ਹਾਂ, ਉਸ ਨੂੰ ਕੀ ਕਹਿੰਦੇ ਆਪਾਂ ਡਾਟਾ ਟ੍ਰਾਂਸਫਰ ਕਹਿੰਦੇ ਹਾਂ। ਠੀਕ ਹੈ, ਜਾਣ ਦੀ ਪ੍ਰਕਿਰਿਆ ਨੂੰ ਡਾਟਾ ਟ੍ਰਾਂਸਫਰ ਕਿਹਾ ਜਾਂਦਾ। ਤਾਂ ਦੋਸਤੋ ਇੱਕ ਗੱਲ ਹੋਰ, ਜੇ ਤੁਸੀਂ ਕੰਪਿਊਟਰ ਰਿਲੇਟਡ ਇੰਪੋਰਟੈਂਟ ਕੁਐਸਚਨਾਂ ਦੀ PDF ਫਾਈਲ ਨੂੰ ਬਾਏ ਕਰਨਾ ਚਾਹੁੰਦੇ ਹੋ, ਤਾਂ ਇਹ ਮੇਰਾ ਇੰਸਟਾਗ੍ਰਾਮ ਆਈਡੀ ਨੰਬਰ ਹੈ, ਇਸ 'ਤੇ ਮੈਨੂੰ ਫੋਲੋ ਕਰਕੇ ਮੇਰੇ ਨਾਲ ਗੱਲ ਕਰਕੇ ਫਿਰ ਤੁਸੀਂ ਇਹਨਾਂ ਇੰਪੋਰਟੈਂਟ ਕੁਐਸਚਨਾਂ ਦੀ PDF ਫਾਈਲ ਨੂੰ ਬਾਏ ਕਰ ਸਕਦੇ ਹੋ। ਕਾਫੀ ਕੈਂਡੀਡੇਟ ਨੇ ਆਲਰੇਡੀ ਇਹ PDF ਫਾਈਲ ਬਾਏ ਕਰ ਲਈ ਹੈ। ਜੇ ਤੁਸੀਂ ਵੀ ਆਪਣੇ ਇਗਜ਼ਾਮ ਦੀ ਤਿਆਰੀ ਨੂੰ ਪਰਫੈਕਟ ਬਣਾਉਣਾ ਚਾਹੁੰਦੇ ਹੋ ਤਾਂ ਇਸ PDF ਫਾਈਲ ਨੂੰ ਜ਼ਰੂਰ ਬਾਏ ਕਰੋ, ਇਹ ਮੇਰਾ ਇੰਸਟਾਗ੍ਰਾਮ ਆਈਡੀ ਨੰਬਰ। ਓਕੇ, ਇਸ ਤੋਂ ਬਾਅਦ ਗੱਲ ਕਰੀਏ ਸਟਾਰ ਟੋਪੋਲੋਜੀ। ਸਟਾਰ ਟੋਪੋਲੋਜੀ ਇੱਧਰ ਤੁਸੀਂ ਦੇਖ ਸਕਦੇ ਹੋ, ਸਟਾਰ ਟੋਪੋਲੋਜੀ ਇਸ ਤਰ੍ਹਾਂ ਕਨੈਕਟ ਹੁੰਦਾ, ਮਤਲਬ ਕਿ ਕਨੈਕਸ਼ਨ ਇਸ ਤਰ੍ਹਾਂ ਹੁੰਦਾ। ਇਸ ਦੇ ਵਿਚਾਲੇ ਇੱਕ ਹੱਬ ਹੁੰਦਾ, ਹੱਬ ਦੇ ਨਾਲ ਸਟਾਰ ਦੀ ਆਕ੍ਰਿਤੀ, ਸਟਾਰ ਵਰਗੀ ਇਮੇਜ ਬਣੀ ਹੋਈ ਹੈ ਨਾ ਕੰਪਿਊਟਰ, ਜਿਵੇਂ ਇਹ ਜੁੜੇ ਹੋਏ ਨੇ ਡਿਵਾਈਸਿਸ, ਸਟਾਰ ਵਰਗਾ ਲੁੱਕ ਸ਼ੋ ਕਰਦੇ ਆ। ਇਸ ਨੂੰ ਜਸਟ ਸਿੰਪਲ ਜੀ ਭਾਸ਼ਾ ਵਿੱਚ ਸਟਾਰ ਟੋਪੋਲੋਜੀ ਕਹਿ ਦਿੱਤਾ ਜਾਂਦਾ। ਠੀਕ ਹੈ, ਇਸ ਵਿੱਚ ਮੇਨ ਮੇਨ ਪੁਆਇੰਟ ਕਿਹੜੇ ਇਗਜ਼ਾਮ ਵਿੱਚ ਆਉਣ ਦੇ ਲਾਇਕ ਹੈ, ਜਿਹੜੇ ਉਹ ਸਟਾਰ ਟੋਪੋਲੋਜੀ ਵਿੱਚ ਕੇਂਦਰ ਯੰਤਰ ਹੁੰਦਾ ਹੈ ਜਿਹੜਾ, ਉਸ ਨੂੰ ਹੱਬ ਦੇ ਨਾਮ ਨਾਲ ਜਾਣਿਆ ਜਾਂਦਾ। ਯਾਦ ਰੱਖਿਓ, ਹੱਬ ਦੇ ਨਾਲ ਜੁੜੇ ਹੁੰਦੇ ਨੇ ਸਟਾਰ ਟੋਪੋਲੋਜੀ ਵਿੱਚ ਜਿੰਨੇ ਵੀ ਡਿਵਾਈਸਿਸ ਹੁੰਦੇ ਨੇ। ਇਸ ਤੋਂ ਬਾਅਦ ਸੈਂਟਰ ਕੰਪਿਊਟਰ ਹੈ ਜੋ ਹੱਬ ਨਾਲ ਜੁੜਿਆ ਹੈ, ਉਸਨੂੰ ਸਰਵਰ ਕਿਹਾ ਜਾਂਦਾ ਹੈ। ਹੁਣ ਇਹਨਾਂ ਵਿੱਚੋਂ ਕੋਈ ਵੀ ਇੱਕ ਕੰਪਿਊਟਰ ਹੋਵੇਗਾ ਜੋ ਇਸ ਨਾਲ ਸਿੱਧਾ ਡਾਇਰੈਕਟ ਅਟੈਚ ਹੋਵੇਗਾ। ਐਗਜ਼ਾਮਪਲ ਤੌਰ 'ਤੇ ਇਹ ਕੰਪਿਊਟਰ ਹੈ, ਇਹ ਇਸ ਦੇ ਨਾਲ ਡਾਇਰੈਕਟ ਅਟੈਚ ਹੈ, ਤਾਂ ਇਸ ਕੰਪਿਊਟਰ ਦਾ ਨਾਮ ਕੀ ਹੋਵੇਗਾ, ਸਰਵਰ ਇਸਦਾ ਨਾਮ ਹੋਵੇਗਾ। ਓਕੇ, ਇਸ ਤੋਂ ਬਾਅਦ ਨੈਕਸਟ
ਪੁਆਇੰਟ ਦੀ ਗੱਲ ਕਰੀਏ, ਹੋਰ ਯੰਤਰ ਜਿਵੇਂ ਕਿ ਪ੍ਰਿੰਟਰ ਜੋ ਕਿ ਸਟਾਰ ਟੋਪੋਲੋਜੀ ਨੈਟਵਰਕ ਨਾਲ ਜੁੜੇ ਹੁੰਦੇ ਨੇ। ਇਸ ਦੇਖੋ ਹੁਣ ਸਾਰੇ ਇੱਥੇ ਕੰਪਿਊਟਰ ਤੋਂ ਇਮੇਜ ਵਿੱਚ ਕੀ ਕੰਪਿਊਟਰ ਦਿਖਾਈ ਦੇ ਰਹੇ ਆ। ਹੁਣ ਐਗਜ਼ਾਮਪਲ ਦੇ ਤੌਰ 'ਤੇ ਇੱਥੇ ਇੱਕ ਪ੍ਰਿੰਟਰ ਐਡ ਹੋ ਰਿਹਾ ਹੁੰਦਾ, ਇੱਥੇ ਪ੍ਰਿੰਟਰ ਵੀ ਇਸ ਦੇ ਨਾਲ ਕਨੈਕਟ ਹੁੰਦਾ, ਤਾਂ ਇਸ ਨੂੰ ਕੀ ਕਹਿੰਦੇ ਨੇ, ਕਲਾਇੰਟ ਇਸ ਦਾ ਨਾਮ ਇਸ ਟੋਪੋਲੋਜੀ ਵਿੱਚ ਲਿਆ ਜਾਂਦਾ। ਠੀਕ ਹੈ, ਇਸ ਨੈਟਵਰਕ ਆਫ ਟੋਪੋਲੋਜੀ ਹੈ ਜਿਹੜੀ, ਇਹ ਸਟਾਰ ਟੋਪੋਲੋਜੀ ਆ, ਇਸ ਵਿੱਚ ਇਹਨਾਂ ਦੇ ਅਲੱਗ ਅਲੱਗ ਨਾਮ ਹੁੰਦੇ ਨੇ, ਜਿਵੇਂ ਕਿ ਉੱਥੇ ਡਾਟਾ ਨੂੰ ਆਪਾਂ ਜਿਵੇਂ ਕਿ ਆਪਾਂ ਕੰਪਿਊਟਰ ਨੂੰ ਆ ਜਿਹੜਾ ਆਪਾਂ ਨੋਡ ਦੇ ਨਾਮ ਨਾਲ ਪੁਕਾਰਦੇ ਹਾਂ। ਠੀਕ ਹੈ, ਉਸੇ ਤਰ੍ਹਾਂ ਆਪਾਂ ਜਿਹੜਾ ਇਹ ਪ੍ਰਿੰਟਰ ਜਾਂ ਅਦਰ ਕੋਈ ਵੀ ਡਿਵਾਈਸ ਹੋਵੇਗਾ, ਕੰਪਿਊਟਰ ਤੋਂ ਇਲਾਵਾ ਹੋਰ ਕੋਈ ਵੀ ਡਿਵਾਈਸ ਹੋਵੇਗਾ, ਉਸ ਨੂੰ ਕਲਾਇੰਟ ਦੇ ਨਾਮ ਨਾਲ ਪੁਕਾਰਿਆ ਜਾਂਦਾ ਹੈ, ਜਾਣਿਆ ਜਾਂਦਾ ਹੈ। ਓਕੇ, ਇਸ ਤੋਂ ਬਾਅਦ ਸਟਾਰ ਦੀ ਹੋਰ ਸਟਾਰ ਟੋਪੋਲੋਜੀ ਦੀ ਹੋਰ ਮੇਨ ਪੁਆਇੰਟ ਦੀ ਗੱਲ ਕਰੀਏ, ਇਸ ਵਿੱਚ ਕਨੈਕਸ਼ਨ ਲਈ ਟਵਿਸਟਡ ਕੇਬਲ ਯੂਜ਼ ਕੀਤੀ ਜਾਂਦੀ ਹੈ। ਟਵਿਸਟਡ ਕੇਬਲ ਦੋਸਤੋ ਇੱਕ ਗੁੰਝਲਦਾਰ ਕੇਬਲ ਹੁੰਦੀ ਹੈ, ਜਿਸ ਵਿੱਚੋਂ ਜਿਹੜਾ ਵੀ ਆਪਾਂ ਡਾਟਾ ਸੈਂਡ ਕਰਦੇ ਹਾਂ ਇੰਟਰਨੈਟ ਦੇ ਰੂਪ ਵਿੱਚ ਡਾਟਾ ਸੈਂਡ ਕਰਦੇ ਹਾਂ, ਉਸ ਵਿੱਚੋਂ ਗੁਜ਼ਰਦਾ ਹੈ, ਅਤੇ ਇਹ ਟਵਿਸਟਡ ਕੇਬਲ ਸਿਰਫ ਸਟਾਰ ਟੋਪੋਲੋਜੀ ਵਿੱਚ ਯੂਜ਼ ਕੀਤੀ ਜਾਂਦੀ ਹੈ। ਓਕੇ, ਯਾਦ ਰੱਖਿਓ, ਅਤੇ ਬਸ ਟੋਪੋਲੋਜੀ ਵਿੱਚ ਟਵਿਸਟਡ ਕੇਬਲ ਨਹੀਂ ਯੂਜ਼ ਕੀਤੀ ਜਾਂਦੀ, ਐਗਜ਼ਾਮ ਵਿੱਚ ਕਦੇ ਕਨਫਿਊਜ਼ ਨਾ ਹੋ ਜਾਓ, ਤਾਂ ਸਿਰਫ ਸਟਾਰ ਵਾਸਤੇ ਹੀ ਟਵਿਸਟਡ ਕੇਬਲ ਯਾਦ ਰੱਖੋ। ਇਸ ਤੋਂ ਬਾਅਦ ਟਵਿਸਟਡ ਕੇਬਲ ਦਾ ਨਾਮ, ਜਿਹੜੀ ਕੇਬਲ ਸਟਾਰ ਟੋਪੋਲੋਜੀ ਵਿੱਚ ਯੂਜ਼ ਹੁੰਦੀ ਹੈ, ਉਸ ਕੇਬਲ ਦਾ ਨਾਮ ਕੀ ਹੈ, RJ45, RJ45 ਕੇਬਲ ਹੁੰਦੀ ਹੈ। RJ ਦੀ ਫੁੱਲ ਫੋਰਮ ਵੀ ਕਈ ਵਾਰ ਐਗਜ਼ਾਮ ਵਿੱਚ ਪੁੱਛ ਲਈ ਜਾਂਦੀ ਹੈ, ਤਾਂ ਯਾਦ ਰੱਖਿਓ, ਰਜਿਸਟਰ ਜੈਕ ਇਸ ਦੀ ਫੁੱਲ ਫੋਰਮ ਹੈ, ਰਜਿਸਟਰਡ ਜੈਕ ਇਸ ਦੀ ਫੁੱਲ ਫੋਰਮ ਹੈ। ਓਕੇ, ਇਸ ਤੋਂ ਬਾਅਦ ਨੈਕਸਟ ਪੁਆਇੰਟ ਦੀ ਗੱਲ ਕਰੀਏ, ਇਟਸ ਡਾਟਾ ਟ੍ਰਾਂਸਫਰ ਸਪੀਡ, ਇਸ ਦੀ ਸਪੀਡ ਕਿੰਨੀ ਹੈ, ਡਾਟਾ ਸੈਂਡ ਕਰਨ ਦੀ ਜਾਂ ਡਾਟਾ ਟ੍ਰਾਂਸਫਰ ਕਰਨ ਦੀ ਸਪੀਡ ਕਿੰਨੀ ਹੈ, 100 MBPS ਇਸ ਦੀ ਸਪੀਡ ਹੈ। ਓਕੇ, ਇਸ ਤੋਂ ਬਾਅਦ ਗੱਲ ਕਰੀਏ ਰਿੰਗ ਟੋਪੋਲੋਜੀ ਦੀ, ਰਿੰਗ ਟੋਪੋਲੋਜੀ ਦਾ ਤੁਸੀਂ ਇੱਧਰ ਦੇਖ ਸਕਦੇ ਹੋ, ਜਿਵੇਂ ਕਿ ਨਾਮ ਤੋਂ ਹੀ ਪਤਾ ਲੱਗਦਾ ਹੈ, ਰਿੰਗ ਦੇ ਆਕਾਰ ਦੇ ਜਿਹੜੇ ਕੰਪਿਊਟਰ ਜੁੜੇ ਹੁੰਦੇ ਨੈਟਵਰਕ ਨਾਲ, ਉਸ ਨੂੰ ਆਪਾਂ ਰਿੰਗ ਟੋਪੋਲੋਜੀ ਦੇ ਨਾਮ ਨਾਲ ਜਾਣਦੇ ਹਾਂ। ਓਕੇ, ਇਸ ਤੋਂ ਬਾਅਦ ਗੱਲ ਕਰੀਏ ਮੇਨ ਪੁਆਇੰਟ ਦੀ, ਰਿੰਗ ਟੋਪੋਲੋਜੀ ਵਿੱਚ ਡਾਟਾ ਨੂੰ ਟੋਕਨ ਕਿਹਾ ਜਾਂਦਾ ਹੈ, ਇਹ ਪੁਆਇੰਟ ਕਾਫੀ ਇੰਪੋਰਟੈਂਟ ਹੈ, ਐਗਜ਼ਾਮ ਵਿੱਚ ਕੁਐਸਚਨ ਕਿਵੇਂ ਬਣ ਸਕਦਾ ਇਹ, ਕਿ ਰਿੰਗ ਟੋਪੋਲੋਜੀ ਵਿੱਚ ਡਾਟਾ ਦੀ ਫੋਰਮ ਨੂੰ ਕਿਹੜੇ ਨਾਮ ਨਾਲ ਜਾਣਿਆ ਜਾਂਦਾ ਹੈ, ਤਾਂ ਯਾਦ ਰੱਖਿਓ ਟੋਕਨ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਠੀਕ ਹੈ, ਇਸ ਤੋਂ ਬਾਅਦ ਨੈਕਸਟ ਪੁਆਇੰਟ ਦੀ ਗੱਲ ਕਰੀਏ, ਹਰੇਕ ਡਿਵਾਈਸ ਨਾਲ ਜੁੜਿਆ ਰਿਪੀਟਰ ਹੁੰਦਾ ਹੈ। ਠੀਕ ਹੈ, ਇਹ ਕਾਮਯਾਬ ਕਿਉਂ ਹੈ, ਮਤਲਬ ਕਿਉਂ ਜ਼ਿਆਦਾਤਰ ਲੋਕ ਰਿੰਗ ਟੋਪੋਲੋਜੀ ਵਿੱਚ ਆਪਣਾ ਨੈਟਵਰਕ ਸੈਟਅਪ ਕਰਦੇ ਨੇ, ਕਿਉਂਕਿ ਇਸ ਦੇ ਨਾਲ ਰਿਪੀਟਰ ਜੁੜਿਆ ਹੁੰਦਾ। ਰਿਪੀਟਰ ਦਾ ਉਸ ਦਾ ਕੰਮ ਕੀ ਹੁੰਦਾ, ਜਦੋਂ ਨੈੱਟ ਸਲੋ ਹੋ ਜਾਂਦਾ ਹੈ ਤਾਂ ਇਹ ਬੂਸਟ ਅਪ ਕਰਦਾ ਹੈ। ਇੱਕ ਡੱਬਾ ਹੁੰਦਾ ਰਿਪੀਟਰ, ਪਿਛਲੀ ਵੀਡੀਓ ਵਿੱਚ ਮੈਂ ਤੁਹਾਨੂੰ ਸਮਝਾ ਚੁੱਕਿਆ ਕਿ ਰਿਪੀਟਰ ਦਿਖਾ ਵੀ ਚੁੱਕਿਆ ਕਿ ਕਿਸ ਤਰ੍ਹਾਂ ਦਾ ਹੁੰਦਾ ਰਿਪੀਟਰ, ਉਹ ਜਰਾ ਕੇ ਜ਼ਰੂਰ ਦੇਖ ਲਿਓ। ਅਤੇ ਰਿਪੀਟਰ ਇੱਕ ਡੱਬਾ ਹੁੰਦਾ ਜਿਸ ਵਿੱਚ ਇੰਟਰਨੈਟ ਆਉਂਦਾ, ਫਿਰ ਆਪਣੇ ਕੰਪਿਊਟਰ ਤੱਕ ਪਹੁੰਚ ਜਾ। ਹੁਣ ਜੇ ਅੱਗੋਂ ਰੇਂਜ ਕੰਮ ਹੋ ਜਾਂਦੀ ਹੈ ਇੰਟਰਨੈਟ ਦੀ, ਤਾਂ ਇਹ ਜਿਹੜਾ ਡੱਬਾ ਹੈ ਰਿਪੀਟਰ ਹੈ, ਇਹ ਥੋੜ੍ਹੀ ਦੇਰ ਮਤਲਬ ਕਿ ਕੁਝ ਟਾਈਮ ਤੱਕ ਸੇਵ ਰੱਖਦਾ ਹੈ, ਅਤੇ ਜਿਵੇਂ ਹੀ ਇੰਟਰਨੈਟ ਆਉਂਦਾ ਤਾਂ ਫਿਰ ਮਤਲਬ ਕਿ ਆਪਣੇ ਵਿੱਚੋਂ ਹੀ ਜਿਹੜਾ ਕਿ ਰੇਂਜ ਇਹ ਦਿੰਦਾ ਰਹਿੰਦਾ ਹੈ। ਤਾਂ ਰਿੰਗ ਟੋਪੋਲੋਜੀ ਵਿੱਚ ਸਾਰੇ ਹੀ ਕੰਪਿਊਟਰਾਂ ਨਾਲ ਹੈ ਜਿਹੜਾ ਇੱਕ ਇੱਕ ਰਿਪੀਟਰ ਜੁੜਿਆ ਹੁੰਦਾ, ਤਾਂ ਕਰਕੇ ਇਸਦੀ ਸਪੀਡ ਡੇਟਾ ਦੀ ਕਾਫੀ ਹਾਈ ਹੁੰਦੀ ਹੈ। ਓਕੇ, ਅਤੇ ਇਸ ਤੋਂ ਬਾਅਦ ਮੇਨ ਪੁਆਇੰਟ ਨੈਕਸਟ ਪੁਆਇੰਟ ਦੀ ਗੱਲ ਕਰੀਏ, ਅਤੇ ਹਰੇਕ ਡਿਵਾਈਸ ਵਿੱਚ ਇੱਕ ਹੋਰ ਡਿਵਾਈਸ ਦੇ ਦੋ ਪਾਸੇ ਕਨੈਕਟ ਹੁੰਦੇ ਨੇ, ਜਿਵੇਂ ਕਿ ਇੱਥੇ ਆਪਾਂ ਇਮੇਜ ਵਿੱਚ ਦੇਖ ਹੀ ਲਿਆ ਹੈ, ਹਰ ਡਿਵਾਈਸ ਦੋ ਤਰ੍ਹਾਂ ਨਾਲ ਕਨੈਕਟ ਹੈ। ਇੱਕ ਤਾਂ ਦੇਖੋ ਇੱਧਰੋਂ ਇਹ ਡਿਵਾਈਸ ਕਨੈਕਟ ਹੈ, ਇੱਧਰੋਂ ਇਹ ਡਿਵਾਈਸ ਕਨੈਕਟ ਹੈ, ਅਤੇ ਇੱਧਰੋਂ ਇਹ ਡਿਵਾਈਸ ਕਨੈਕਟ ਹੈ, ਉਲਟਾ ਇੱਧਰੋਂ ਇਹ ਇਸ ਨਾਲ ਕਨੈਕਟ ਹੈ। ਇਸ ਤਰ੍ਹਾਂ ਇਹ ਦੋਨੇ ਪਾਸੋਂ ਅਟੈਚ ਹੁੰਦਾ ਇੱਕ ਦੂਜੇ ਨਾਲ। ਓਕੇ, ਇਸ ਤੋਂ ਬਾਅਦ ਨੈਕਸਟ ਪੁਆਇੰਟ ਦੀ ਗੱਲ ਕਰੀਏ, ਡਾਟਾ ਟ੍ਰਾਂਸਮਿਸ਼ਨ ਕਿਸਮ ਸਭ ਦੇ ਸਭ ਹੀ ਆ, ਮਤਲਬ ਕਿ ਸਾਰੇ ਪਾਸੇ ਹੀ ਡਾਟਾ ਲੈ ਵੀ ਸਕਦੇ ਨੇ, ਇਹ ਡਾਟਾ ਦੇ ਵੀ ਸਕਦੇ ਨੇ। ਇੱਥੇ ਆਪਾਂ ਆਲਰੇਡੀ ਦੇਖ ਚੁੱਕੇ ਹਾਂ, ਇੱਧਰੋਂ ਡਾਟਾ ਵੀ ਆਉਂਦਾ, ਨਿਸ਼ਚਿਤ ਇਮੇਜ ਵਿੱਚ ਦੇਖੋ ਡਾਟਾ ਵੀ ਆਉਂਦਾ ਇੱਧਰ, ਅਤੇ ਇੱਧਰੋਂ ਡਾਟਾ ਚਲਾ ਵੀ ਜਾਂਦਾ। ਓਕੇ, ਇਸ ਤੋਂ ਬਾਅਦ ਵਰਤੀ ਗਈ ਤਕਨੀਕ, ਇਸ ਵਿੱਚ ਕਿਹੜੀ ਤਕਨੀਕ ਯਾਨੀ ਕਿਹੜੀ ਆਪਾਂ ਕੀ ਕਹਿੰਦੇ ਉਹਨੂੰ ਟੈਕਨੋਲੋਜੀ ਯੂਜ਼ ਕੀਤੀ ਜਾਂਦੀ ਹੈ, ਤਾਂ ਇਸ ਵਿੱਚ ਟੋਕਨ ਪਾਸਿੰਗ ਟੈਕਨੋਲੋਜੀ ਯੂਜ਼ ਹੁੰਦੀ ਹੈ। ਯਾਦ ਰੱਖੋ ਕਾਫੀ ਇੰਪੋਰਟੈਂਟ ਪੁਆਇੰਟ ਹੈ, ਇਹ ਐਗਜ਼ਾਮ ਦੇ ਪੁਆਇੰਟ ਆਫ ਵਿਊ ਨਾਲ ਐਗਜ਼ਾਮ ਵਿੱਚ ਪੁੱਛਿਆ ਜਾ ਸਕਦਾ ਹੈ। ਓਕੇ ਦੋਸਤੋ, ਇਸ ਤੋਂ ਬਾਅਦ ਇਸ ਦੀ OSI ਦੂਜੀ ਲੇਅਰ ਡਾਟਾ ਲਿੰਕ 'ਤੇ ਕੰਮ ਕਰਦੀ ਹੈ। OSI ਬਾਰੇ ਕਾਫੀ ਬੱਚੇ ਕਨਫਿਊਜ਼ ਨੇ ਕਿ OSI ਕੀ ਹੁੰਦੀ ਹੈ, ਇਸ ਦੀ ਸੈਕਿੰਡ ਲੇਅਰ ਕਿਹੜੀ ਹੈ, ਫਸਟ ਲੇਅਰ ਕਿਹੜੀ ਹੈ, ਥਰਡ ਲੇਅਰ ਕਿਹੜੀ ਹੈ। ਇਸ ਬਾਰੇ ਆਪਾਂ ਨੈਕਸਟ ਵੀਡੀਓ ਵਿੱਚ ਪੱਕਾ ਕਨਫਰਮ ਕਰ ਲਵਾਂਗੇ, ਪੂਰੀ ਤੁਹਾਨੂੰ ਸਮਝ 'ਚ ਆ ਜਾਵੇਗੀ ਕਿ OSI ਕੀ ਹੁੰਦੀ ਹੈ ਅਤੇ ਇਸ ਦੀ ਕਿੰਨੀ ਲੇਅਰਸ ਹੁੰਦੀ ਹੈ। ਤਾਂ ਬਸ ਇਹ ਯਾਦ ਰੱਖਿਓ, ਜਿਹੜਾ ਆਪਣਾ ਲਿੰਕ ਟੋਪੋਲੋਜੀ ਹੈ, ਇਹ ਆਪਣੀ OSI ਦੀ ਦੂਜੀ ਲੇਅਰ ਜਿਸ ਨੂੰ ਡਾਟਾ ਲਿੰਕ ਦੇ ਨਾਮ ਨਾਲ ਜਾਣਿਆ ਜਾਂਦਾ ਹੈ, ਇਸ 'ਤੇ ਕੰਮ ਕਰਦੀ ਆ। ਇਸ ਤੋਂ ਬਾਅਦ ਨੈਕਸਟ ਪੁਆਇੰਟ ਦੀ ਗੱਲ ਕਰੀਏ, ਇਸ ਵਿੱਚ ਕਿਹੜੀ ਕੇਬਲ ਯੂਜ਼ ਹੁੰਦੀ ਹੈ, ਤਾਂ ਕੋਐਕਸੀਵਲ ਕੇਬਲ ਯੂਜ਼ ਹੁੰਦੀ ਹੈ। ਓਕੇ, ਅਤੇ ਹੁਣ ਨੈਕਸਟ ਆਪਣੀ ਟ੍ਰੀ ਟੋਪੋਲੋਜੀ ਦੀ ਵਾਰੀ ਆ ਜਾਂਦੀ ਹੈ। ਟ੍ਰੀ ਟੋਪੋਲੋਜੀ ਕਿਉਂ ਹੁੰਦੀ ਹੈ, ਇੱਥੇ ਆਪਾਂ ਦੇਖ ਸਕਦੇ ਹਾਂ, ਮਤਲਬ ਕਿ ਟ੍ਰੀ ਦੇ ਨਾਮ ਤੋਂ ਹੀ ਆਪਾਂ ਨੂੰ ਪਤਾ ਲੱਗ ਜਾਂਦਾ ਹੈ ਕਿ ਇਹ ਪੇੜ ਦੀ ਤਰ੍ਹਾਂ ਕਨੈਕਟ ਹੁੰਦੇ ਨੇ। ਜਿਵੇਂ ਪੇੜ ਦੇ ਪੱਤੇ ਹੁੰਦੇ ਨੇ, ਸਭ ਤੋਂ ਪਹਿਲਾਂ ਇੱਕ ਤਣਾ ਹੁੰਦਾ ਹੈ ਜਿਹੜਾ ਕਿ ਮੇਨ
ਆਪਣਾ ਰੂਟਰ ਦਾ ਕੰਮ ਕਰਦਾ ਜਿਸ ਵਿੱਚ ਇੰਟਰਨੈਟ ਆਉਂਦਾ ਹੈ। ਹੁਣ ਉਹ ਤਣਾ ਹੈ ਜਿਹੜਾ ਆਪਣੇ ਪੱਤਿਆਂ ਤੱਕ ਯਾਨੀ ਅਲੱਗ ਅਲੱਗ ਡਿਵਾਈਸ ਅਲੱਗ ਅਲੱਗ ਕੰਪਿਊਟਰ ਤੱਕ ਆਪਣਾ ਡੇਟਾ ਆਪਣਾ ਜਿਹੜਾ ਨੈਟਵਰਕ ਆ ਉਹ ਵਿਛਾ ਦਿੰਦੇ ਨੇ ਅਤੇ ਉਹਨਾਂ ਤੱਕ ਪਹੁੰਚਾਉਂਦੇ ਨੇ ਜਿਹੜਾ ਵੀ ਡਾਟਾ ਟ੍ਰਾਂਸਫਰ ਕਰਨਾ। ਇੱਥੇ ਇਮੇਜ ਵਿੱਚ ਦੇਖ ਲਓ ਇਹ ਹੁੰਦੀ ਹੈ ਟ੍ਰੀ ਟੋਪੋਲੋਜੀ। ਇਹ ਟੋਪੋਲੋਜੀ ਦੋ ਟੋਪੋਲੋਜੀ ਤੋਂ ਮਿਲ ਕੇ ਬਣਦੀ ਹੈ, ਬਸ ਅਤੇ ਸਟਾਰ ਟੋਪੋਲੋਜੀ ਦੇ ਮੇਲ ਨਾਲ ਬਣੀ ਜਿਹੜੀ ਟੋਪੋਲੋਜੀ ਹੈ ਉਸਨੂੰ ਆਪਾਂ ਟ੍ਰੀ ਟੋਪੋਲੋਜੀ ਦੇ ਨਾਮ ਨਾਲ ਜਾਣਦੇ ਹਾਂ। ਓਕੇ, ਇਸਦਾ ਕਨੈਕਸ਼ਨ ਕਿਵੇਂ ਹੁੰਦਾ, ਇਸਦਾ ਕਨੈਕਸ਼ਨ ਕਿਵੇਂ ਜੁੜਿਆ ਹੁੰਦਾ ਇਹ, ਤਾਂ ਇਹ ਲੜੀਵਾਰ ਫਰੇਮ ਵਿੱਚ ਜੁੜਿਆ ਹੁੰਦਾ ਹੈ। ਜਿਵੇਂ ਕਿ ਸਭ ਤੋਂ ਪਹਿਲਾਂ ਇੱਕ ਕੰਪਿਊਟਰ ਹੈ ਅਤੇ ਉਸ ਵਿੱਚ ਉਹ ਅੱਗੇ ਦੋ ਕੰਪਿਊਟਰਾਂ ਨਾਲ ਨੈਟਵਰਕ ਹੋ ਜਾਂਦਾ ਹੈ। ਠੀਕ ਹੈ, ਹੁਣ ਉਹ ਦੋ ਕੰਪਿਊਟਰ ਅੱਗੇ ਤਿੰਨ ਚਾਰ ਕੰਪਿਊਟਰ ਨਾਲ ਅੱਗੇ ਨੈਟਵਰਕ ਸੈਟਅਪ ਕਰ ਲੈਂਦੇ ਨੇ। ਇਸ ਤਰ੍ਹਾਂ ਇਹ ਲੜੀਵਾਰ ਫਰੇਮ ਵਿੱਚ ਜੁੜਿਆ ਹੁੰਦਾ ਹੈ। ਠੀਕ ਹੈ, ਇਸ ਤੋਂ ਬਾਅਦ ਨੈਕਸਟ ਪੁਆਇੰਟ ਦੀ ਗੱਲ ਕਰੀਏ, ਇਸ ਵਿੱਚ ਜਿਹੜਾ ਟੋਪ ਕੰਪਿਊਟਰ ਉਸ ਹੁੰਦੇ ਨੇ ਜਿਹੜੇ ਕਿ ਮੇਨ ਹੈ, ਜਿਹੜੇ ਕਿ ਆਪਣੇ ਮੇਨ ਕੰਪਿਊਟਰ ਐਗਜ਼ਾਮਪਲ ਦੇ ਤੌਰ 'ਤੇ ਇਹ ਦੋ ਇਮੇਜ ਵਿੱਚ ਦੇਖੋ, ਇਹ ਦੋ ਮੇਨ ਕੰਪਿਊਟਰ ਹੈ, ਇਹ ਡਾਇਰੈਕਟ ਕਨੈਕਟ ਨੇ ਟ੍ਰੀ ਟੋਪੋਲੋਜੀ ਦੇ, ਮਤਲਬ ਕਿ ਜਿਹੜਾ ਵੀ ਨੈਟਵਰਕ ਆ ਰਿਹਾ ਇਸ ਇਹਨਾਂ ਦੇ ਰਿਸੀਵਰਾਂ ਵਿੱਚ ਇਹਨਾਂ ਦੇ ਨਾਲ ਡਾਇਰੈਕਟ ਕਨੈਕਟ ਨੇ ਇਹ, ਤਾਂ ਇਹਨਾਂ ਨੂੰ ਕੀ ਕਿਹਾ ਜਾਂਦਾ, ਰੂਟ ਮੋਡ ਦੇ ਨਾਮ ਨਾਲ ਜਾਣਿਆ ਜਾਂਦਾ ਇਹਨਾਂ ਨੂੰ। ਐਗਜ਼ਾਮ ਵਿੱਚ ਇਹ ਪੁਆਇੰਟ ਆ ਸਕਦਾ ਹੈ, ਯਾਦ ਰੱਖਿਓ। ਅਤੇ ਇਸ ਤੋਂ ਇਲਾਵਾ ਇਹ ਕੇਵਲ ਬ੍ਰੋਡਬੈਂਡ ਵਿੱਚ ਵਰਤੀ ਜਾਣ ਵਾਲੀ ਟੋਪੋਲੋਜੀ ਹੈ, ਕਿਉਂਕਿ ਕਾਫੀ ਹਾਈ ਟੋਪੋਲੋਜੀ ਅਤੇ ਕਾਫੀ ਮਤਲਬ ਕਿ ਮਹਿੰਗੀ ਟੋਪੋਲੋਜੀ ਹੈ ਇਹ। ਇਸ ਤਰ੍ਹਾਂ ਦੇ ਜਿਹੜੇ ਨੈਟਵਰਕ ਨੇ ਇਹ ਵੱਡੀ ਵੱਡੀ ਕੰਪਨੀਆਂ ਜਾਂ ਜਿਵੇਂ ਕਿ ਆਪਣੇ ਅਨੁਸੰਧਾਨ ਹੁੰਦੇ ਨੇ, ਆਪਣੀ ਰੋ ਹੁੰਦੀ ਹੈ ਨਾ, ਇਸ ਤਰ੍ਹਾਂ ਦੇ ਨੈਟਵਰਕ ਵਿੱਚ ਯੂਜ਼ ਹੁੰਦਾ। ਅਤੇ ਕਈ ਵਾਰ ਇਗਜ਼ਾਮ ਵਿੱਚ ਦੋਸਤੋ ਨੋਰਮਲ ਜਿਹਾ ਕੁਐਸਚਨ ਪੁੱਛ ਲਿਆ ਜਾਂਦਾ ਕਿ ਬ੍ਰੋਡਬੈਂਡ ਦਾ ਫੁੱਲ ਫੋਰਮ ਕੀ ਹੈ, ਤਾਂ ਬ੍ਰੋਡਬੈਂਡ ਦੀ ਜਿਹੜੀ ਫੁੱਲ ਫੋਰਮ ਆ ਬ੍ਰੋਡਬੈਂਡ ਵੇ ਲਿਖਣਾ ਆਪਾਂ WAY ਵੀ, ਇਹ ਇਸਦੀ ਫੁੱਲ ਫੋਰਮ ਆ। ਈਜ਼ੀ ਜਿਹਾ ਕੁਐਸਚਨ ਹੈ, ਤਾਂ ਕਰਕੇ ਕਈ ਵਾਰ ਇਗਜ਼ਾਮ ਵਿੱਚ ਪੁੱਛ ਲਿਆ ਜਾਂਦਾ, ਇਸ ਕਰਕੇ ਮੈਂ ਤੁਹਾਨੂੰ ਸਮਝਾ ਦਿੱਤਾ ਇਹ ਕਨਫਰਮ ਹੋ ਚੁੱਕਿਆ। ਹੁਣ ਇੱਕ ਵਾਰੀ ਹੋਰ ਕਮੈਂਟ ਕਰ ਦਿਓ ਜੇ ਤੁਹਾਨੂੰ ਇੱਥੇ ਤੱਕ ਇਹ ਵੀਡੀਓ ਪੂਰੀ ਸਮਝ ਆ ਗਈ ਹੈ ਤਾਂ। ਓਕੇ, ਇਸ ਤੋਂ ਬਾਅਦ ਗੱਲ ਕਰੀਏ ਇਹ ਮੈਨ ਨੈਟਵਰਕ ਵਿੱਚ, ਸੋਰੀ ਇਹ ਵੈਨ ਨੈਟਵਰਕ ਵਿੱਚ ਵਰਤੀ ਜਾਂਦੀ ਹੈ। ਕਮੈਂਟ ਕੀ ਕਰਨ, ਤੁਸੀਂ ਵੈਨ ਦੀ ਫੁੱਲ ਫੋਰਮ ਤੁਸੀਂ ਵੀਡੀਓ ਵਿੱਚ ਕਮੈਂਟ ਕਰ ਦੇਣੀ ਹੈ। ਓਕੇ, ਇਸ ਨਾਲ ਕੀ ਹੈ ਮੈਨੂੰ ਵੀ ਥੋੜ੍ਹਾ ਮੋਟੀਵੇਟ ਫੀਲ ਹੋਵੇਗਾ ਕਿ ਹਾਂ ਜਿਹੜੇ ਵੀ ਬੱਚੇ ਵੀਡੀਓ ਨੂੰ ਦੇਖ ਰਹੇ ਨੇ ਉਹਨਾਂ ਦੀ ਸਮਝ 'ਚ ਇੱਥੇ ਤੱਕ ਗੱਲ ਆ ਗਈ ਹੈ। ਠੀਕ ਹੈ, ਵੈਨ ਦੀ ਫੁੱਲ ਫੋਰਮ ਵੀਡੀਓ ਵਿੱਚ ਕਮੈਂਟ ਕਰ ਦਿਓ, ਅਤੇ ਇਹ ਵੈਨ ਨੈਟਵਰਕਾਂ ਵਿੱਚੋਂ ਯੂਜ਼ ਹੁੰਦਾ। ਓਕੇ, ਇਸ ਤੋਂ ਬਾਅਦ ਗੱਲ ਕਰੀਏ ਮੇਸ਼ ਟੋਪੋਲੋਜੀ। ਦੋਸਤੋ ਇਹ ਲਾਸਟ ਵਾਲੀ ਜਿਹੜੀ ਦੋ ਟੋਪੋਲੋਜੀ ਹੈ ਇਹ ਇਗਜ਼ਾਮ ਦੇ ਪੁਆਇੰਟ ਆਫ ਵਿਊ ਨਾਲ ਜ਼ਿਆਦਾ ਇੰਪੋਰਟੈਂਟ ਨਹੀਂ ਹੈ, ਬਟ ਫਿਰ ਵੀ ਆਪਾਂ ਖਬਰ ਕਰ ਲੈਂਦੇ ਹਾਂ। ਅਤੇ ਇਸ ਦੀ ਸਭ ਤੋਂ ਇਹ ਮਤਲਬ ਕਿ ਸਭ ਤੋਂ ਵਧੀਆ ਟੋਪੋਲੋਜੀ ਵਿੱਚ ਗਿਣੀ ਜਾਂਦੀ ਹੈ, ਜਿਵੇਂ ਕਿ ਆਪਣੀ ਹਾਈਬ੍ਰਿਡ ਟੋਪੋਲੋਜੀ ਹੈ। ਇਸ ਤੋਂ ਬਾਅਦ ਇਹ ਦੋ ਬੈਸਟ ਅਤੇ ਸਭ ਤੋਂ ਮਹਿੰਗੀਆਂ ਟੋਪੋਲੋਜੀ ਆ ਗਈਆਂ, ਮਤਲਬ ਕਿ ਮੇਨ ਵੱਡੀ ਵੱਡੀ ਤੋਂ ਵੀ ਵੱਡੀ ਕੰਪਨੀ ਹੁੰਦੀ ਹੈ ਜਿਵੇਂ ਟੈਸਲਾ ਹੋ ਗਈ, ਮਾਈਕਰੋਸੋਫਟ ਹੋ ਗਈ, ਇਹ ਇਸ ਚੀਜ਼ ਨੂੰ ਯੂਜ਼ ਕਰਦੇ ਨੇ। ਠੀਕ ਹੈ, ਅਤੇ ਇਸ ਵਿੱਚ ਕੀ ਹੁੰਦਾ, ਬਸ ਸਟਾਰਲਿੰਗ ਟ੍ਰੀ ਟੋਪੋਲੋਜੀ ਨੇ ਜਿਹੜੀ ਇਹਨਾਂ ਦਾ ਸਭ ਦਾ ਮਿਕਸ਼ਰਨ ਕਰਕੇ ਇੱਕ ਨਿਊ ਟੋਪੋਲੋਜੀ ਦਾ ਨਿਰਮਾਣ ਕਰ ਦਿੱਤਾ, ਮਤਲਬ ਕਿ ਹਰ ਪਾਸਿਓਂ ਹਰ ਡਿਵਾਈਸ ਨੂੰ ਜੋੜ ਦਿੱਤਾ। ਹੁਣ ਇੱਧਰ ਦੇਖ ਸਕਦੇ ਹੋ ਇਮੇਜ ਵਿੱਚ, ਦੇਖੋ ਇੱਕ ਕੰਪਿਊਟਰ ਇੱਧਰ ਵੀ ਆਪਣਾ ਡਾਟਾ ਸ਼ੇਅਰ ਕਰ ਸਕਦਾ ਅਤੇ ਇੱਧਰ ਵੀ ਆਪਣਾ ਡਾਟਾ ਸ਼ੇਅਰ ਕਰ ਸਕਦਾ ਅਤੇ ਇੱਧਰ ਵੀ ਕਰ ਸਕਦਾ, ਮਤਲਬ ਕਿ ਹਰ ਡਿਵਾਈਸ ਨੂੰ ਜਿੰਨੇ ਵੀ ਲਿੰਕ ਨੇ, ਜਿੰਨਾ ਵੀ ਨੈਟਵਰਕ ਲਿੰਕ ਹੈ, ਕੰਪਿਊਟਰ ਜੁੜੇ ਹੋਏ ਨੇ, ਉਹ ਕਿਸੇ ਵੀ ਆਪਣੇ ਨੈਟਵਰਕ ਦੇ ਥਰੂ ਸੈਂਡ ਸ਼ੇਅਰ ਕਰ ਸਕਦੇ ਨੇ, ਆਪਣਾ ਡਾਟਾ ਰਿਸੀਵ ਕਰ ਸਕਦੇ ਨੇ। ਠੀਕ ਹੈ, ਇਸ ਟੋਪੋਲੋਜੀ ਵਿੱਚ ਸਭ ਕੰਪਿਊਟਰ ਸਭ ਤਰ੍ਹਾਂ ਨਾਲ ਜੁੜੇ ਹੁੰਦੇ ਨੇ, ਮਤਲਬ ਸਭ ਪਾਸੋਂ ਜੁੜੇ ਹੁੰਦੇ ਨੇ ਸਾਰੇ ਕੰਪਿਊਟਰ, ਸਿੰਪਲ ਜੀ ਗੱਲ ਹੈ ਤਾਂ। ਇਸ ਤੋਂ ਬਾਅਦ ਗੱਲ ਕਰੀਏ ਅਨਲਿਮਿਟਡ ਡਾਟਾ ਟ੍ਰਾਂਸਮਿਸ਼ਨ ਸਪੀਡ ਹੈ, ਤਾਂ ਹੁਣ ਇੰਨਾ ਮਹਿੰਗਾ ਹੀ ਜਿਹੜਾ ਨੈਟਵਰਕ ਹੈ ਤਾਂ ਡਾਟਾ ਦੀ ਹੈ ਨਾ ਕੌਣ ਫਿਕਰ ਕਰੂਗਾ, ਤਾਂ ਅਨਲਿਮਿਟਡ ਡਾਟਾ ਸਪੀਡ ਹੁੰਦੀ ਹੈ, ਐਂ ਨਹੀਂ ਪਤਾ ਚੁਟਕੀ ਵਜਾਉਂਦੇ ਸਾਰੀ ਫਾਈਲ ਦੂਜੇ ਕੰਪਿਊਟਰ ਵਿੱਚ ਚਲੀ ਗਈ। ਠੀਕ ਹੈ, ਇਸ ਤੋਂ ਬਾਅਦ ਇਹ ਟੋਪੋਲੋਜੀ ਵੀ ਬੈਨ ਨੈਟਵਰਕ ਵਿੱਚ ਹੀ ਯੂਜ਼ ਕੀਤੀ ਜਾਂਦੀ ਹੈ, ਜਿਹੜੀ ਕਿ ਬੈਨ ਨੈਟਵਰਕ ਦੋਸਤੋ ਕੀ ਚੀਜ਼ ਹੁੰਦੀ ਹੈ, ਜਿਹੜਾ ਇੱਕ ਸ਼ਹਿਰ ਨੂੰ, ਸੋਰੀ ਸ਼ਹਿਰ ਨੂੰ ਨਹੀਂ, ਇੱਕ ਦੇਸ਼ ਨੂੰ ਦੂਜੇ ਦੇਸ਼ ਨਾਲ ਜੋੜਦੀ ਹੈ, ਉਸ ਟਾਈਮ ਕਿਹੜਾ ਨੈਟਵਰਕ ਯੂਜ਼ ਹੋ ਰਿਹਾ, ਇਹ ਵੈਨ ਨੈਟਵਰਕ ਯੂਜ਼ ਹੋ ਰਿਹਾ। ਓਕੇ, ਇਸ ਤੋਂ ਬਾਅਦ ਹੇਵਰਡ ਟੋਪੋਲੋਜੀ ਦੀ ਗੱਲ ਕਰੀਏ, ਹੇਵਰਡ ਟੋਪੋਲੋਜੀ ਇਸ ਤਰ੍ਹਾਂ ਦੀ ਹੁੰਦੀ ਹੈ, ਤੁਸੀਂ ਦੇਖ ਸਕਦੇ ਹੋ ਇਮੇਜ ਵਿੱਚ, ਅਤੇ ਇਹ ਟੋਪੋਲੋਜੀ ਹੈ ਜਿਹੜੀ ਡਾਇਰੈਕਟ ਸੈਟੇਲਾਈਟ ਤੋਂ ਆਪਣਾ ਨੈਟਵਰਕ ਹਾਸਿਲ ਕਰਦੀ ਹੈ ਅਤੇ ਉੱਧਰੋਂ ਹੀ ਮਤਲਬ ਕਿ ਰੇਂਜ ਆਉਂਦੀ ਹੈ, ਸੈਟੇਲਾਈਟ ਤੋਂ ਆਉਂਦੀ ਹੈ ਅਤੇ ਫਿਰ ਇਹ ਆਪਣਾ ਡਾਟਾ ਟ੍ਰਾਂਸਫਰ ਜਾਂ ਡਾਟਾ ਇਨਕਮਿੰਗ ਕਰ ਸਕਦੇ ਨੇ। ਜਿਹੜੀ ਹਾਈਬ੍ਰਿਡ ਟੋਪੋਲੋਜੀ ਹੈ ਇਹ ਇੱਕ ਕਿਸਮ ਦਾ ਨੈਟਵਰਕ ਟੋਪੋਲੋਜੀ ਹੁੰਦੀ ਹੈ, ਦੋ ਜਾਂ ਦੋ ਤੋਂ ਵੱਧ ਵੱਖ ਵੱਖ ਨੈਟਵਰਕ ਦੀ ਟੋਪੋਲੋਜੀ ਨੂੰ ਜਿਹੜੀ ਹਾਈਬ੍ਰਿਡ ਟੋਪੋਲੋਜੀ ਕਿਹਾ ਜਾਂਦਾ। ਬਾਕੀ ਇਸ ਬਾਰੇ ਕੋਈ ਜ਼ਿਆਦਾ ਇੰਪੋਰਟੈਂਟ ਪੁਆਇੰਟ ਨਹੀਂ ਹੈ, ਇਗਜ਼ਾਮ ਵਿੱਚ ਆਉਣ ਯੋਗ ਨਹੀਂ ਹੈ, ਇਸ ਕਰਕੇ ਕੋਈ ਟੈਨਸ਼ਨ ਨਹੀਂ ਹੈ, ਬਸ ਤੁਸੀਂ ਪਹਿਲੀ ਚਾਰ ਟੋਪੋਲੋਜੀ ਨੂੰ ਧਿਆਨ ਨਾਲ ਸਮਝ ਲਓ ਅਤੇ ਰਾਈਟ ਡਾਊਨ ਕਰ ਲਓ।